ਭਾਈ ਦੱਸੋ ਆਪਣੇ ਡੌਗ ਬਾਰੇ ਆ ਭਾਈ ਯਾਰ ਤੇ ਲਗਾ ਰਤਗਾ ਥੱਲੇ ਆ ਜੋਨ ਭਾਈ ਆਇਆ ਹੀ ਲਾਲ ਭਾਈ ਤੋਂ ਭਾਈ ਯਾਰ ਦਾ ਕੁੱਤਾ ਭਾਈ ਯਾਰ ਦਾ ਕੁੱਤਾ ਭਾਈ ਯਾਰ ਦਾ ਕਿਹੜੇ ਪਾਸਿਓਂ ਕੰਬੀ ਜਾਂਦਾ ਵੇਖੀ ਕਿਤੇ ਉਹਨੇ ਕਹਿਣ ਦੀ ਗੱਲ ਆ ਆ ਪਿਛਲੀਆਂ ਲੱਤਾਂ ਦੀ ਅਲਾਈਨਮੈਂਟ ਆਊਟ ਆ ਥੋੜੀ ਜੀ ਕਰ ਕੇ ਦੱਸੋ ਤੋੜਾ ਹੈਲੋ ਗਾਇਸ ਵੈਲਕਮ ਬੈਕ ਟੂ ਦਾ ਚੈਨਲ ਆਈ ਹੋਪ ਤੁਸੀਂ ਸਾਰੇ ਕੈਂਟ ਹੋਗੇ ਕੀ ਹਾਲ ਚਾਲ ਆ ਆਪਾਂ ਅੱਜ ਆਏ ਆ ਮਲੋਟ किसान मेला लग्या इत्थे मंडी मंडी लगी है कहिंदे ट्रैक्टरां दी मशीनरी दी आओ तुहानूं विखाउंदे आ माहौल एक स्पेशल वैरायटी है ए की रेट है अबरे 500 रुपए किलो है 250 रुपए आपां लैके जाने वापसी ते हुणे क्या होर क्या है यार मेला लाना है फीमेल है जी साडे कोल सून है जी हाँ देखो जी कल्चर पॉम नसल दे कुत्ते 10,000 दी फीमेल 12,000 दा मेल भाई जी इत्थे मथूट कंपनी वाले ने अपना लकी ड्रॉ शुरू किया है हुण आपां आए हां जी निरोल कंपनी दे स्टॉल ते इत्थे डिस्प्ले इन्होंने किया हो बिजली दे फिटिंग दा सारा समान जो भी अजकल आपां नूं जरूरत पैंदी है नवें घर बनाउने आ कोठियां बनाउने आ उहनां च फिटिंग दी लोड़ पैंदी आ सारा समान इन्हां दी कंपनी चों मिलदा हूँ आप आए हैं जी इतने हैमी एग्रो कंपनी वाले दे इन्हें दी पेस्टिसाइड दी कंपनी है हाँ देखो जी इतने किर्लोस्कर कंपनी दी मोटर भी पईआं है तो सारे जानते ही है बहुत मशहूर कंपनी है दोस्तों हुण आपां आए हां के एस एंटरप्राइज वालिआं दे इत्थे तुसीं देख सकदे हो हर तरीके दे क्रॉस पए आ भाई जी हुण आपां आए हां अनिल मशीनरी स्टोर वालिआं दे इन्हां दे तुसीं देख सकदे हो ड्रमियां मिलदियां ते छोटे रूटावेटर मिलदे आ जे तुसीं भी कुछ परचेज करना चाहुंदे हो तां इन्हां नाल कॉन्टैक्ट कर सकदे हो आ देखो जी हुण आपां आए हां इह पशु खुराक दी कंपनी आ ते आ भाई तुहानूं दस्सूगा कि पशुआं दी खुराक बारे जी ते जिवें कि इह आए दी आ छोटे पशुआं वास्ते स्टार्टिंग 15 दिन तों होए जी 4 महीने तक इह वरती जांदी उस तों बाद 14 तों जद तक पशु आरसी आ हां जी उस तों बाद जदों बतवा जांदा स्कूल तों स्कूल तक दित्ती जांदी ठीक है जी इह आए दी वरी ट्रांजैक्शन है देखो जी इत्थे पए छोटे रूटावीटर इन्हां दी वरतों ज्यादातर बागां दे विच हुंदी है लो भी देख लो थोड़ा मेन मेन चीज़ा मैं दिखाई जाना हूँ आप इधर स्टेज वाले जाने तो कोई प्रोग्राम हो जाता वो आप देखते की है इतने प्रोग्राम चलते हैं फिर आज तो पनु साहब नो वेलकम करते हैं जी इन्हें पूरी लीडरशिप नो सो साडे खास मेहमान सो प्लीज एक बार भाई तालियां हो जाए जी वेलकम कराने जी सारे मेहमान प्लीज और संगा साहब सरदार भगवंत सिंह मान जी दे मीडिया सलाहकार सरदार बलदेव सिंह पनु साहब दा इत्थे पहुंचण ते स्वागत करदा ते इन्हां दा धन्नवाद करदा कि मेले च सहयोग देण दे लई ते इत्थे एज ए चीफ गेस्ट आउण दे लई ते इक बड़ी खुशी दी गल आ मैं तुहानूं ट्रैक्टर खड़े आ कुछ पुराने मॉडल आ ते इधर विच 4x4 न्यू मॉडल भी आए हुए आ 95 63 इत्थे आ भाई चाबियां पाने वाली टूल किट ते ड्रिलां वेच रहे आ किन्ने सोहणे लगदे आ ना किन्ने दिन चलना मेला होर हाँ देखो जी ड्रोन वाली स्प्रे वाली मशीन है ये आ भाई थोनू मशीन बारे दसूगा सुनो भाई
ਕਿੱਲੇ ਦਾ ਛੜਕਾਈ ਦਾ ਲੈਣੇ ਆ ਜੀ ਠੀਕ ਹੈ ਜੀ ਹਾਂਜੀ ਤੇ ਕੱਲੀ ਸਜੰਟਾ ਦੀ ਹੀ ਦਵਾਈ ਕਰਦੇ ਆ ਉਹਦੇ ਵਿੱਚ ਵੀ ਜਿਹੜੇ ਆਪਾਂ ਨੂੰ ਮਾਨਤਾ ਪ੍ਰਾਪਤ ਆ ਜਿਨ੍ਹਾਂ ਦੀ ਦਵਾਈਆਂ ਉਹੀ ਦਵਾਈਆਂ ਛਿੜਕਾਂਗੇ ਹੋਰ ਦਵਾਈ ਨਹੀਂ ਠੀਕ ਹੈ ਜੀ ਇਹ ਘੱਟ ਤੋਂ ਘੱਟ 18 ਫੁੱਟ ਜਗ੍ਹਾ ਲੈ ਜਾਂਦਾ ਜੀ ਹਾਂਜੀ 16 ਲੀਟਰ ਦਾ ਟੈਂਕ ਆ ਨੰਬਰ ਇਹਨਾਂ ਦਾ 8 ਲੀਟਰ ਨੰਬਰ ਆਹ ਵਾਲਾ ਨੰਬਰ ਮੇਰਾ ਜੀ ਠੀਕ ਹੈ 16 ਲੀਟਰ ਦਾ ਟੈਂਕ ਹੈ ਜੀ ਇਹ 2 ਕਿੱਲਿਆਂ ਦੇ ਵਿੱਚ ਕਰ ਨਹੀਂ ਨਹੀਂ ਕੋਈ ਦਿੱਕਤ ਨਹੀਂ ਸਾਨੂੰ 3 ਸਾਲ ਹੋ ਗਏ ਅਸੀਂ ਪਹਿਲਾਂ ਡੈਮੋ ਮੈਂ ਤੁਹਾਡਾ ਡੈਮੋ ਦੇਖਿਆ ਹਾਂਜੀ ਕਿਹੜੀ ਜਗ੍ਹਾ ਜੀ ਜੰਮਣਾ ਹੀ ਤਾਂ ਹੁਣੇ ਮੈਂ YouTube ਤੇ ਅੱਛਾ YouTube ਤੇ ਦੇਖਿਆ ਆਪਾਂ ਮੱਕੀ ਦੀ ਵੀ ਕੀਤੀ ਹੈ ਜੀ ਪਿਛਲੇ ਵਾਰੀ ਸਪਰੇ ਹੁਣ ਇਸ ਟਾਈਮ ਆਪਣੇ ਗੰਨੇ ਦੇ ਵੀ ਚੱਲੀ ਜਾਂਦੀ ਆ ਹੋਰ ਏਰੀਏ ਦੇ ਵਿੱਚ ਸਪਰੇ ਸਪਰੇ ਕਰਦਾ ਤੇ ਰੱਜਵੇਂ ਏਰੀਆ ਉਹਨੂੰ ਕਿਵੇਂ ਏਰੀਆ ਪਹਿਲਾਂ ਜੀ ਅਸੀਂ ਵੱਟ ਤੋਂ ਵੱਟ ਜਾ ਕੇ ਸਾਰਾ ਪੈਦਲ ਤੁਰ ਕੇ ਮੈਪਿੰਗ ਕਰਦੇ ਆ ਵਾਹਨ ਦੀ ਹੁਣ ਆਪਾਂ ਆਏ ਹਾਂ ਜੀ ਕੇਐਸ ਗਰੁੱਪ ਵਾਲਿਆਂ ਦੇ ਇਹਨਾਂ ਕੋਲ ਹਰ ਇੱਕ ਤਰੀਕੇ ਦੀ ਖੇਤੀਬਾੜੀ ਦੀ ਮਸ਼ੀਨ ਮਿਲਦੀ ਹੈ ਜੀ ਆਹ ਦੇਖੋ ਜੀ ਕ੍ਰਿਸਟਲ ਕੰਪਨੀ ਦੀਆਂ ਡੇਅਰੀ ਦੀ ਮਿਲਕ ਦੀ ਕੁਆਲਿਟੀ ਚੈੱਕ ਕਰਨ ਵਾਲੀਆਂ ਮਸ਼ੀਨਾਂ ਕ੍ਰਿਸਟਲ ਕੰਪਨੀ ਹੈ ਆਹ ਦੇਖੋ ਬਾਈ ਜੀ ਇੱਥੇ ਸਿੱਧੂ ਡੱਬ ਵਾਲੀਆਂ ਦਾ ਰੀਪਰ ਖੜਾ ਜੀ ਆਹ ਦੇਖੋ ਬਾਈ ਜੀ ਖਾਦ ਖਿਲਾਰਨ ਵਾਲੀ ਨਵੇਂ ਟੈਕਨੋਲੋਜੀ ਦੀ ਮਸ਼ੀਨਰੀ ਆਈ ਹੈ ਜੀ ਮਾਰਕੀਟ 'ਚ ਹਾਂ ਦੇਖੋ ਬਾਈ ਜੀ ਨਵਾਂ ਸਵਰਾਜ 843 ਖੜਾ ਜੀ ਆਪਾਂ ਬਾਈ ਜੀ ਹੁਣ ਏਬਲ ਆਰਟ ਗੈਲਰੀ ਵਾਲਿਆਂ ਦੀ ਐਗਜੀਬਿਸ਼ਨ 'ਚ ਆਏ ਹਾਂ ਇਹਨਾਂ ਦੀ ਸਕਾਈ ਮਾਲ 'ਚ ਸ਼ੋਪ ਵੀ ਹੈਗੀ ਆ ਅਤੇ ਬਾਈ ਦੀਆਂ ਮੈਂ ਯੂਟਿਊਬ 'ਤੇ ਵੀ ਕਈ ਵੀਡੀਓਜ਼ ਵੇਖ ਚੁੱਕਿਆ ਹਾਂ ਬਾਈ ਆ ਕਮੈਂਟ 'ਚ ਗੱਡੀ ਦੱਸੋ ਕਿਹੜੀ ਆ ਮੇਰੇ ਵੀਰ ਇੱਧਰ ਬਾਈ ਛਪਰੀ ਗੈਂਗ ਮਿਲ ਗਈ ਛਪਰੀ ਗੈਂਗ ਛਪਰੀ ਗੈਂਗ ਛਪਰੀ ਗੈਂਗ ਛਪਰੀ ਗੈਂਗ ਛਪਰੀ ਗੈਂਗ ਛਪਰੀ ਚੇਤਾ ਸਿੰਘ ਬਾਈ ਆਪਣੇ ਯਾਰ ਮਿਲ ਚੁੱਕੇ ਆਪਾਂ ਨੂੰ ਕੁਛ ਬੰਦੇ ਆਪਣੇ ਤੋਂ ਨਾਰਾਜ਼ ਸੀਗੇ ਉਹ ਵੀ ਮਿਲ ਗਏ ਕੰਪਰੋਮਾਈਜ਼ ਹੋ ਗਿਆ ਹੁਣ ਕੰਪਰੋਮਾਈਜ਼ ਦੂਰੇ ਹੀ ਪਛਾਣ ਲਈਦੇ ਆ ਨਾ ਯਾਰ ਮੈਂ ਵੀ ਬੋਰ ਹੋ ਜਾਂਦਾ ਸੀ ਇਕੱਲਾ ਮੈਂ ਉਦੋਂ ਤਾਂ ਬੋਲਿਆ ਨਹੀਂ ਕੁਛ ਆਡੀਅੰਸ ਨਾਲ ਹੁਣ ਗੱਲਬਾਤ ਕਰਦੇ ਹਾਂ ਹੁਣ ਤੂੰ ਆ ਹੀ ਗਿਆ ਰੌਣਕਾਂ ਤਾਂ ਲਾ ਹੀ ਦੇਂਗਾ ਆਹ ਦੇਖੋ ਗਾਈਜ਼ ਆਪਣਾ ਪੁਰਾਣਾ ਵਿਰਸਾ ਆਹ ਊੜਾ ਐੜਾ ਜਿਹਨੂੰ ਨਹੀਂ ਆਉਂਦਾ ਜੀ ਪੜ੍ਹ ਲਓ ਆਪਾਂ ਨੂੰ ਜ਼ਿਆਦਾ ਲੋੜ ਹੈ ਇਹਦੀ ਊੜਾ ਐੜਾ ਆਈਡੀ ਦੱਸਾਂ ਸੁਣਾ ਦੇਂਗਾ ਤੂੰ ਮੂੰਹ ਜ਼ਬਾਨੀ ਨਾ ਜੀ ਨਾ ਜੀ ਪਹਿਲਾਂ ਆਪਾਂ ਪੜ੍ਹੀਏ ਇਹਨੂੰ ਹਨਾ ਵੀ ਕਿੱਥੇ ਆਟਾ ਵਾਲੀ ਚੱਕੀ ਉਹ ਆਹ ਨਲਕਾ ਤਾਂ ਉਹੀ ਸੰਨੀ ਦਿਓਲ ਨੇ ਜਿਹੜਾ ਭੰਨਿਆ ਸੀ ਹਨਾ ਉਧਰ ਆਟਾ ਬੇਸਣ ਵਾਲੀ ਚੱਕੀ ਹੈਗੀ ਆਪਣੇ ਕੋਲ ਕਣਕ ਹੈ ਨਹੀਂ ਓਹ ਹੋ ਆਹਾ ਲਾਲਟੇਨ ਹਾਂ ਇਹ ਨਹੀਂ ਲੱਗਿਆ ਸ਼ੱਕਾ ਇਹ ਮੈਨੂੰ ਲੱਗਦਾ ਗੁਰਸ਼ਾਨ ਨੂੰ ਕਿਹਾ ਨਹੀਂ ਨਹੀਂ ਆ ਪੜ੍ਹ ਕੇ ਸੁਣਾਓ ਸ਼ੱਕਾ ਪੂਰ ਦੇ ਅੰਮੀ ਦੇ ਜਾਏ ਚਾਚੇ ਤਾਏ ਮਤਲਬ ਦੇ ਬੋਤਾ ਮੇਰੇ ਵੀਰ ਦਾ ਪੁੱਖਾ ਨਹੀਂ ਮੈਂ ਅੰਬਰੋਂ ਵੇਲ ਪੱਟ ਲਿਆਵਾਂ ਸਮਝ ਕੁਛ ਨਹੀਂ ਆਇਆ ਗਾ ਜਿਹਨੂੰ ਸਮਝ ਆ ਗਿਆ ਹੋਵੇ ਸਾਨੂੰ ਵੀ ਸਮਝਾ ਦਿਓ ਜੇ ਚਲੋ ਆਪਾਂ ਵੇਖਦੇ ਉਹ ਟੀਵੀ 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 ਨਹੀਂ ਆਵੇ ਰੇਡੀਓ ਆ ਮੰਜੇ ਮੈਂ ਆ ਟੀਵੀ ਗੁਰਸ਼ਾਨ ਕਰੇ ਹਜੇ ਵੀ ਇਹੋ ਜਿਹੀ ਦੀ ਵੇਂਦੇ ਤੁਹਾਨੂੰ ਪਤਾ ਕੱਚੇ ਦੀ ਮੰਮੀ ਦੇ ਵਿਆਹ ਤੇ ਸਪੀਕਰ ਲੱਗਿਆ ਸੀ ਸਾਲਾ ਹੁਣ ਕੱਚੇ ਬੇਇੱਜ਼ਤੀ ਕਰਨ ਲੱਗ ਜਾ ਆ ਇੰਨੀ ਨਾ ਬੇਇੱਜ਼ਤੀ ਕਰ ਜਿਹੜੀ ਵੀਡੀਓ ਜਨ ਹੁਣ ਮੈਨੂੰ ਰੋਸਟ ਕਰਕੇ ਮੇਰੇ ਚੈਨਲ ਤੇ ਉਹਦੀ ਬੇਇੱਜ਼ਤੀ ਕਰੀ ਓਏ ਭਾਈ ਭਾਈ ਹੁਣ ਆਪਾਂ ਆ ਗਏ ਘੋੜਿਆਂ ਘੋੜੀਆਂ ਵਾਲੇ ਮੇਲੇ 'ਚ ਤੇ ਆਪਣਾ ਕਰਨ ਬਾਈ ਤੁਹਾਨੂੰ ਚਾਨਣਾ ਪਾਊਗਾ ਆਪਾਂ ਨੂੰ ਜਾਣਕਾਰੀ ਦਊਗਾ ਦੱਸੋ ਬਾਈ ਆਹ ਬਾਰੇ ਇਹਦੇ ਬਾਰੇ ਇਹ 67 ਇੰਚ ਘੋੜਾ ਨਾਮ ਇਹਦਾ ਬੱਬਰ ਆ ਇਹ ਜੀ ਅਬੋਹਰ ਤੋਂ ਆਇਆ ਇਹ ਆ ਬਾਈ ਬੱਬਰ ਇਹ ਆਇਆ ਅਬੋਹਰ ਤੋਂ ਠੀਕ ਹੈ ਜੀ ਹਾਂਜੀ ਇਹਦਾ ਰੇਟ ਕਿੰਨਾ ਬਾਈ ਰੇਟ ਇਹ ਹੈਗਾ ਜੀ 2,60,000 ਦਾ 2,60,000 ਦਾ ਆਪਣੇ ਘਰ ਤੋਂ ਬਾਹਰ ਹੀ ਚਲੋ ਬਾਹਰ ਚੱਲਦੇ ਹਾਂ ਬਾਈ ਕੀ ਨਾਮ ਬਾਈ ਕੀ ਨਾਮ ਆ ਬਾਈ ਇਹਦਾ ਇਹਦੇ ਬੋਲਦੇ ਆ ਇਹ ਨਾਮ ਕੀ ਘੋੜੇ ਦਾ ਸੂਰਜ ਕੀ ਪ੍ਰਾਈਸ ਆ ਇਹਦਾ ਬਾਈ 25,00,000 ਕਿਹੜੇ ਏਰੀਏ ਦਾ ਬਾਈ ਇਹ ਤੁਹਾਡਾ ਇਹ ਫਤਿਹਪੁਰ ਮਣੀਆਂ ਦਾ ਠੀਕ ਹੈ ਜੀ 25,00,000 ਬਹੁਤ ਸੋਹਣੇ ਸੋਹਣੇ ਇਹ ਫਿਲਮਾਂ ਚ ਵੀ ਰੋਲ ਮਿਲ ਜਾਣਗੇ ਇਹਨਾਂ ਨੂੰ ਬਾਈ ਤਾਂ ਹੀ ਰੇਟ ਵੱਧ ਜਾਣਾ
आइसक्रीम वाले राजस्थान से क्यों आते हैं? सारे काम ही रास्ता। राजस्थान वालों को आइसक्रीम पसंद है लोगों को? मजदार मजदार। चलो घर चलते हैं भाई। ठीक है, लीर आ गई। लीर है, लीर से थले पिछलिया लत्तां नाल हाथ जुड़ी जांदा इधर रोस्टिंग। एक भाई गुरशान का चैनल नहीं है, अपने चैनल रोस्ट कदों करी जाने जवाक नूं बेइज्जती करके जवाक भजा दे। ठंडा ठंडा लेमन। ठीक है भाई, प्राइस के हिसाब ना ठीक है, क्वांटिटी क्वालिटी भी किन्ने लख दा लख थोड़े जानकार ਬਈ ਸੁਖਮਨ ਉਹਨਾਂ ਨੇ ਤਾਂ ਲੇਟ ਜਾਣਾ, ਘਰੇ ਸ਼ਾਮ ਨੂੰ ਜਾਣਗੇ। ਆਪਾਂ ਹੁਣ ਚੱਲਦੇ ਹਾਂ, ਕਾਫੀ ਟਾਈਮ ਹੋ ਗਿਆ ਘਰੇ ਜਾਣਾ ਸੀਗਾ। ਚਲੋ ਫਿਰ ਚੱਲਦੇ ਹਾਂ, ਆ ਜਾਓ। ਹਾਂਜੀ ਬਈ, ਆਪਾਂ ਆ ਚੁੱਕੇ ਹਾਂ ਘਰੇ। ਜੇ ਵੀਡੀਓ ਥੋੜ੍ਹੀ ਜਿਹੀ 1% ਵੀ ਵਧੀਆ ਲੱਗੀ ਆ ਤਾਂ ਸ਼ੇਅਰ ਕਰ ਦਿਓ ਅੱਗੇ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਤੇ ਮਿਲਦੇ ਹਾਂ ਫਿਰ ਅਗਲੇ ਵਲੌਗ 'ਚ।